एक ओंकार सतनाम करता पुरख निरभउ निरवैर अकाल मूरत अजूनी सैभं गुरप्रसाद। बहुत ही सत्कारयोग मंच से विराजमान मेरे टीचर साहिबान, मेरे कुलीग डॉक्टर गुरमेल सिंह जी, सामने बैठे टीचर्स विद्यार्थियों सिख्यार्थियों, फतेह प्रवान करना। वाहिगुरु जी का खालसा, वाहिगुरु जी की फतेह। डॉक्टर सिद्धू ने सिफत ज़्यादा करती, सॉरी इस लाइक नहीं है कि इस डिपार्टमेंट के यही प्रोडक्ट हाँ। सर ने पढ़ाया, चंगे अध्यापक दे गुण विद्यार्थियों विच आ जाते ने। गुरु साहब ने रहमत की है, कोई शौक बख्शिया, मित्रां ने प्रेरिया तो इस पासे तोरिया है गुरु साहब ने। मैं अपने परचे वाल आवां। मेरा परचा है श्री गुरु गोबिंद सिंह जी दे जीवन चरित्र भटवइयां दे विशेष हवाले विच। गुरु प्यारे खालसा जी, वो जदों आपां गुरु साहिबान दे जीवन की गल करते हाँ तां सानू निर्भर होना पैंदा सोर्सिस दे उत्ते, जिन्हां नूं आपां सेकेंडरी सोर्सिस कहिंदे आ। हुणे गुरमेल सिंह हुणां ने कई सोर्सिस की गल कीती आ, उन्हां सोर्सिस दे विच्चों ही एक सोर्स है भटवइयां। शायद बहुते सज्जनां ने नाम ना सुनिया होवे। भटवइयां दे विच श्री गुरु गोबिंद सिंह महाराज बारे की प्रसंग आ रहे ने, परचे विच उह देखण दा जतन कीता। परचा पढ़ाँगा नहीं, पहले इशारा हो गया 10 मिनट का, सिर्फ इंट्रोड्यूस करांगा थोनों इस स्रोत नाल। भट दा शाब्दिक अर्थ है उस्तत पढ़न वाला। भट ओ हुंदे सन जिहड़े राज दरबारा विच रहिंदे सन, उन्हां दे खुशी गमी दे मौके उत्ते उन्हां दे पूर्वजां दे कोई जिहड़े कारनामे सीगे ओ पढ़ के सुना के ते उन्हां तों लाग दक्षिणा लैंदे सीगे। राजयां दी सिफत करके उन्हां तों जिहड़ा इनाम मिलदा उस इनाम नाल कह लो उन्हां दा घर परिवार चलदा। इस करके रुजगार दा साधन सीगा, वो अपने कोल वहियां रखदे सीगे, बही खाते। पिंडां दे बंदे आपां सारे ही पिंडां दे विच आड़तीए वहियां रखदे आ, बाणीए रखदे आ। पहलां ये लोग सी जिहड़े वो वही रखदे सीगे ते उहदे विच जिथे जिथे जांदे जिस किसे राजे दे राज विच कोई खास घटना वापरदी उहनूं पेन डाउन कर लैंदा सी, लिख लैंदे सीगे। इस प्रकार उस इवेंट की जो एनिवर्सरी आउंदी सीगी उस इवेंट नूं फिर वो सुनाउंदे सीगे प्रजा नूं, राजे दे अगों जिहड़े वंशज हुंदे सीगे उहनां नूं, उहनां अंदर हुलास पैदा करदे सीगे सुना के, तां इस प्रकार उहनां नूं इनाम मिलदे सीगे। क्योंकि रोज़गार नाल जुड़े हुए सीगे इस करके वहियां दी बहुत देखभाल कीती जांदी सीगी, बड़ी सेफ कस्टडी दे विच रखियां जांदियां सीगियां। दूसरी गल, ये लोग कल्ले नहीं हुंदे सीगे, ग्रुप्स दे विच विचरदे सीगे, तां करके इन्हां वहियां दे जिहड़े नाम ने ਉਹ ਵੀ ਆਪਾਂ ਨੂੰ ਦੱਸਦੇ ਆ ਕਿ ਜੋਗ੍ਰਾਫਿਕਲ ਏਰੀਆਜ਼ ਦੇ ਨਾਮ 'ਤੇ ਆ, ਜਿਵੇਂ ਭੱਟ ਬਈ ਮੁਲਤਾਨੀ ਸਿੰਧੀ, ਭੱਟ ਬਈ ਜੀਂਦ, ਭੱਟ ਬਈ ਪਹੋਵਾ, ਭੱਟ ਬਈ ਕੁਰਸ਼ੇਤਰ, ਇਸ ਤਰ੍ਹਾਂ ਕਰਕੇ ਬਈਆਂ ਦੇ ਨਾਮ ਵੀ ਜਿਹੜੇ ਪਲੇਸਿਸ ਦੇ ਨਾਮ ਨਾਲ ਐਸੋਸੀਏਟਡ ਨੇ। ਸੋ ਇਹਨਾਂ ਬਈਆਂ ਦੇ ਵਿੱਚ ਜਿਹੜਾ ਗੁਰ ਇਤਿਹਾਸ ਵੀ ਸਮੋਇਆ ਹੋਇਆ ਉਹ ਕਿਵੇਂ? ਵੈਸੇ ਲੇਟੈਸਟ ਜਿਹੜੀ ਰਿਸਰਚ ਆ ਉਹ ਇੱਕ ਬੁੱਕ ਮੈਨੂੰ ਗੁਰਮੇਲ ਸਿੰਘ ਜੀ ਨੇ ਦੱਸੀ ਸੀ ਆਈ ਆ, ਉਹਦੇ ਵਿੱਚ ਤਾਂ ਐਂ ਦੱਸਿਆ ਗਿਆ ਵੀ ਇਹ ਪਹਿਲੇ ਪਾਤਸ਼ਾਹ ਤੋਂ ਹੀ ਭੱਟ ਜਿਹੜੇ ਨੇ ਉਹ ਆਪਣਾ ਕੰਮ ਕਰਦੇ ਆ ਰਹੇ ਨੇ। ਪਰੰਤੂ ਜਦੋਂ ਮੈਂ ਆਪ ਅੱਖੀਂ ਦੇਖਿਆ ਸੀ ਬੁੱਕ ਮੇਰੇ ਕੋਲ ਹਾਲੇ ਪਹੁੰਚੀ ਨਹੀਂ, ਜਿਸ ਬੁੱਕ ਦਾ ਮੈਂ ਹਵਾਲਾ ਲਿਆ ਉਸ ਹਿਸਾਬ ਨਾਲ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਦੇ
ਹਜ਼ੂਰੀ ਵਿੱਚ ਭੱਟ ਭਿੱਖਾ ਨਾਂ ਦਾ ਇੱਕ ਆਉਂਦਾ, ਉਹ ਸਿੱਖੀ ਧਾਰਨ ਕਰਦਾ ਤਾਂ ਉਹ ਸਿੱਖ ਬਣਦਾ ਜਦੋਂ, ਤਾਂ ਮਹਾਰਾਜ ਬਖਸ਼ਿਸ਼ ਕਰਦੇ ਭੱਟ ਭਿੱਖੇ ਨੂੰ, ਕਹਿੰਦੇ ਆ ਵੀ ਤੂੰ ਆਪਣਾ ਜਿਹੜਾ ਕੀਤਾ ਉਹ ਨਹੀਂ ਛੱਡਣਾ, ਉਹ ਨਾਲ ਨਾਲ ਬਰਕਰਾਰ ਰੱਖੋ, ਪਰ ਨਾਲ ਨਾਲ ਗੁਰੂ ਘਰ ਦੇ ਜਿਹੜੇ ਇਵੈਂਟਸ ਨੇ ਉਹ ਵੀ ਤੁਸੀਂ ਪੈਨ ਡਾਊਨ ਕਰੋ, ਉਹ ਵੀ ਲਿਖੀ ਚੱਲੋ। ਅਤੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਭੱਟ ਭਿੱਖੇ ਹੋਣੀ ਜਾਂ ਉਹਨਾਂ ਤੋਂ ਬਾਅਦ ਜਿਹੜੇ ਭੱਟ ਹੁੰਦੇ ਆ, ਉਹ ਵਹੀਆਂ ਦੇ ਵਿੱਚ ਗੁਰੂ ਘਰ ਦੀਆਂ ਜਿਹੜੀਆਂ ਨਿੱਤ ਦੇ ਘਟਨਾਕ੍ਰਮ ਨੇ ਉਹ ਵੀ ਦਰਜ ਕਰ ਰਹੇ ਨੇ। ਸਿੱਟੇ ਵਜੋਂ ਮੈਂ ਸੰਖੇਪ ਕਰਾਂ ਇਸ ਗੱਲ ਨੂੰ, ਭੱਟ ਵਹੀਆਂ ਦੇ ਵਿੱਚ ਤੀਜੇ ਪਾਤਸ਼ਾਹ ਤੋਂ ਲੈ ਕੇ ਜਾਂ ਬਹੁਤਾ ਕਰਕੇ ਪੰਜਵੇਂ ਪਾਤਸ਼ਾਹ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਜਿਹੜਾ ਸਿੱਖ ਇਤਿਹਾਸ ਹੈ ਉਹ ਸਮੋਇਆ ਹੋਇਆ। ਪਰੰਤੂ ਦੁੱਖ ਦੀ ਗੱਲ ਇਹ ਆ ਕਿ ਕਿਸੇ ਵਿਦਵਾਨ ਨੇ ਅੱਜ ਤੱਕ ਇਹਨੂੰ ਸੰਪਾਦਿਤ ਕਰਨ ਦਾ ਜਿਹੜਾ ਯਤਨ ਨਹੀਂ ਕੀਤਾ। ਹਾਂ, ਇਹਦੇ ਨੈਗੇਟਿਵ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਜ਼ਰੂਰ ਉਭਾਰਿਆ ਜਾਂਦਾ ਰਿਹਾ ਪਿਛਲੇ 7 ਕੁ ਸਾਲਾਂ ਤੋਂ, ਸੋਰੀ ਜ਼ਿਆਦਾ ਹੀ ਹੋ ਗਏ, 12 ਕੁ ਸਾਲ ਹੋ ਗਏ ਮੈਂ ਭੱਟ ਵਹੀਆਂ ਫਰੋੜਨ ਦਾ ਯਤਨ ਕਰ ਰਿਹਾ ਜਿੰਨਾ ਕੁ ਮੈਨੂੰ ਸਮਾਂ ਲੱਗਦਾ। ਤਾਂ ਜਿੰਨੀਆਂ ਕੁ ਗੱਲਾਂ ਸਾਹਮਣੇ ਆਈਆਂ, ਮਸਲਾ ਕੀ ਹੈ, ਇਹਦੇ ਵਿੱਚ ਜਿਹੜੀਆਂ ਡੇਟਸ ਨੇ, ਈਅਰਸ ਨੇ, ਉਹ ਉਕਾਈ ਹੋਈ ਹੋਈ ਹੈ ਇਹਦੇ ਵਿੱਚ, ਦੇਣ ਦੇ ਵਿੱਚ। ਸਿਰਫ ਉਹ ਈਅਰਸ ਦੀ ਜਿਹੜੀਆਂ ਡੇਟਸ ਨੇ, ਮਤਲਬ ਗਲਤ ਮੈਂਸ਼ਨ ਹੋਣ ਕਰਕੇ ਇਹਨਾਂ ਨੂੰ ਨਕਾਰਿਆ ਜਾਂਦਾ ਵੀ ਨਹੀਂ, ਠੀਕ ਨਹੀਂ ਹੈ। ਸੋ ਮੈਂ ਸਮਝਦਾ ਵੀ ਇਹ ਇਕੱਲਾ ਇੱਕ ਪੱਖ ਨਾ ਦੇਖੀਏ, ਇਹਦੇ ਵਿੱਚ ਕਈ ਐਸੇ ਇੰਸੀਡੈਂਟਸ, ਇਵੈਂਟਸ ਆਏ ਨੇ ਜਿਹੜੇ ਕਿਸੇ ਹੋਰ ਸੋਰਸ ਦੇ ਵਿੱਚ ਨਹੀਂ ਮਿਲਦੇ। ਮਿਸਾਲ ਵਜੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਜ਼ੂਰ ਦੀ ਆਪਾਂ ਗੱਲ ਕਰ ਰਹੇ ਹਾਂ, ਮਹਾਰਾਜ ਦੇ ਦਾਦਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਉਹਨਾਂ ਦੇ ਗਵਾਲੀਅਰ ਦੇ ਜੇਲ੍ਹ ਵਿੱਚੋਂ ਨਿਕਲਣ ਦੀ ਜਿਹੜੀ ਡੇਟ ਹੈ ਉਹ ਮੈਨੂੰ ਹੁਣ ਯਾਦ ਨਹੀਂ ਹੈ ਮੈਨੂੰ, ਕਿਉਂਕਿ ਪੇਪਰ ਦਾ ਕੰਸਰਨ ਸਿਰਫ ਇੱਥੇ ਤੱਕ ਸੀਗਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਹਜ਼ੂਰ ਜਦੋਂ ਗਵਾਲੀਅਰ ਦੇ ਜੇਲ੍ਹ 'ਚੋਂ ਕਲੀਏ 'ਚੋਂ ਨਿਕਲ ਰਹੇ ਨੇ, ਤਾਂ ਉਹ ਪਹਿਲਾ ਸੋਰਸ ਹੈ ਭੱਟ ਵਹੀਆਂ ਜਿਹੜਾ ਉਹ ਮੈਨਸ਼ਨ ਕਰ ਰਿਹਾ ਕਿਹੜਾ ਈਅਰ ਸੀਗਾ ਉਹ। 52 ਰਾਜਿਆਂ ਦੀ ਜਿਹੜੀ ਗੱਲ ਹੈ ਉਹ ਇਹ ਸੋਰਸ ਮੈਨਸ਼ਨ ਕਰ ਰਿਹਾ। ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਹਜ਼ੂਰ ਦੇ ਪਿਤਾ ਜੀ, ਉਹਨਾਂ ਦੇ ਬਕਾਲੇ ਵਿਖੇ ਜਿਹੜੀ ਰਿਹਾਇਸ਼ ਹੈ, 20 ਸਾਲ ਕਹਿੰਦੇ ਭੋਰੇ ਵਿੱਚ ਰਹੇ ਨੇ ਮਹਾਰਾਜ। ਵਿਦਵਾਨਾਂ ਨੇ ਬਹੁਤ ਇੱਕ ਮਤ ਪੇਸ਼ ਕੀਤਾ, ਪਰੰਤੂ ਭਈ ਵੜੀਆਂ ਜਿਹੜੀਆਂ ਇਹ ਡਿਫਰੈਂਟ ਵਿਊ ਪੇਸ਼ ਕਰ ਰਹੀਆਂ। ਇਹ ਕਹਿੰਦੀਆਂ ਨਹੀਂ, ਮਹਾਰਾਜ 20 ਸਾਲ ਭੋਰੇ 'ਚ ਨਹੀਂ ਰਹੇ ਬਲਕਿ ਲੰਮੀਆਂ ਯਾਤਰਾਵਾਂ 'ਤੇ ਗਏ ਸਨ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਹਜ਼ੂਰ ਦੀ ਗੁਰਿਆਈ ਬਾਰੇ ਜਿਹੜੀ ਗੱਲ ਹੈ, ਉਹ ਅਕਸਰ ਕਹਿੰਦੇ ਆਪਾਂ ਇਹ ਸੁਣਿਆ ਪੜ੍ਹਿਆ ਵੀ ਬਾਬਾ ਬਕਾਲੇ ਦਾ ਇਸ਼ਾਰਾ ਹੋਇਆ ਸੀਗਾ ਗੁਰੂ ਹਰਕ੍ਰਿਸ਼ਨ ਸਾਹਿਬ ਦੁਆਰਾ। ਭਟਵਈਆਂ ਕਹਿੰਦੀਆਂ ਨਹੀਂ, ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਜਿਹੜੇ ਪ੍ਰੋਮੀਨੈਂਟ ਸਿੱਖ ਸੀਗੇ ਉਹਨਾਂ ਨੂੰ ਸੱਦਿਆ, ਉਹਨਾਂ ਨੂੰ ਸਮੱਗਰੀ ਲਿਆਉਣ ਲਈ ਕਿਹਾ, ਟਿੱਕਾ ਸੋਰੀ ਜਿਹੜਾ ਟਿੱਕੇ ਦੀ ਸਮੱਗਰੀ ਹੁੰਦੀ ਹੈ, ਸੰਧੂਰ ਆਦਿਕ, 5 ਪੈਸੇ, ਨਾਰੀਅਲ, ਉਹ ਵਸਤੂਆਂ ਮੰਗਾਈਆਂ ਗਈਆਂ। ਮਹਾਰਾਜ ਨੇ 3 ਵਾਰ ਟੱਚ ਕੀਤਾ, ਉਹਨਾਂ ਨੂੰ ਸਪਰਸ਼ ਕੀਤਾ, ਫਿਰ ਹੁਕਮ ਕੀਤਾ ਸਿੱਖਾਂ ਨੂੰ ਜਾ ਕੇ ਵੀ ਮਹਾਰਾਜ ਨੂੰ ਬਕਾਲੇ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅੰਗਰੇਜ਼ ਦਾ ਤਿਲਕ ਲਾਓ। ਇਸੇ ਤਰ੍ਹਾਂ ਤੀਜੀ ਜਿਹੜੀ ਘਟਨਾ ਇੰਪੋਰਟੈਂਟ ਹੈ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਬਾਰੇ, ਉਹ ਉਹਨਾਂ ਦੀ ਸ਼ਹਾਦਤ ਦੇ ਸੰਬੰਧ 'ਚ ਹੈ। ਸ਼ਹਾਦਤ ਆਪਾਂ ਕਹਿੰਦੇ ਹਾਂ ਵੀ ਕਰਾਮਾਤ ਦਿਖਾਓ, ਮੁਸਲਮਾਨ ਬਣ ਜਾਓ, ਜਾਂ ਜਿਹੜੀ ਤੀਜੀ ਸੀਗੀ ਵੀ ਤੁਸੀਂ ਸ਼ਹਾਦਤ ਪ੍ਰਵਾਨ ਕਰ ਲਓ। ਇਹ 3 ਜਿਹੜੀਆਂ ਗੱਲਾਂ ਚੱਲਦੀਆਂ ਆਈਆਂ ਆਪਣੀ ਟ੍ਰੈਡੀਸ਼ਨ ਦੇ ਵਿੱਚ। ਅਤੇ ਉੱਥੇ ਕਿਸੇ ਨੇ ਬੋਲੀ ਮਾਰੀ, ਕਹਿੰਦੇ ਹਾਂ ਵੀ ਗੁਰੂ ਕਹਦਾ ਜੇ ਤੂੰ ਕਰਾਮਾਤ ਨਹੀਂ ਦਿਖਾ ਸਕਦਾ, ਆਮ ਜਿਹੜੇ ਲੋਕ ਖੜ੍ਹੇ ਸਨ। ਤਾਂ ਗੁਰੂ ਸਾਹਿਬ ਨੇ ਬੋਲੀ ਸੁਣ ਕੇ ਉਹ ਬੰਦੇ ਦੀ, ਤਾਂ ਮਹਾਰਾਜ ਨੇ ਕਿਹਾ ਵੀ ਠੀਕ ਹੈ, ਤੁਸੀਂ ਜਲਾਦ ਨੂੰ ਕਿਹਾ ਵੀ ਤੂੰ ਕਿਰਪਾਨ ਦੇ ਉੱਤੇ ਨਾ ਇੱਕ ਧਾਗਾ ਬੰਨ ਲੈ। ਆਪਾਂ ਪਰਮਾਤਮਾ ਦੇ ਵਿੱਚ ਹੋਰ ਵੀ ਮਤਲਬ ਕਈ ਸੋਰਸ ਗੱਲ ਕਰਦੇ ਹੋਣਗੇ। ਤਾਂ ਉਹ ਕਹਿੰਦੇ ਜਦੋਂ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਤਾਂ ਉਹ ਕਿਰਪਾਨ ਦਾ ਜਿਹੜਾ ਧਾਗਾ ਵੀ ਨਹੀਂ ਟੁੱਟਿਆ, ਸਿਰ ਜਿਹੜਾ ਧੜ ਨਾਲੋਂ ਉਦਾਂ ਹੀ ਜੁਦਾ ਹੋ ਗਿਆ, ਟੱਚ ਨਹੀਂ ਹੋਈ ਕੀਤੀ ਕਿਰਪਾਨ। ਇਹ ਭੱਟ ਵਈ ਦੱਸ ਰਹੀ ਹੈ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ, ਗੁਰੂ ਪਾਤਸ਼ਾਹ ਹਜ਼ੂਰ ਦਾ ਨਾਮ ਜਦੋਂ ਮਹਾਰਾਜ ਪ੍ਰਕਾਸ਼ ਹੁੰਦਾ ਤਾਂ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਰੱਖਿਆ, ਨਾਮਕਰਨ ਹੁੰਦਾ ਤਾਂ ਗੋਬਿੰਦ ਰਾਏ ਨਾਮ ਮਹਾਰਾਜ ਦਾ ਰੱਖਿਆ ਜਾਂਦਾ। ਭੱਟ ਵਈ ਪਹਿਲਾ ਸੋਰਸ ਹੈ ਜਿਹੜਾ ਇਹ ਕਹਿੰਦੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਗੁਰੂ ਗੋਬਿੰਦ ਦਾਸ ਰੱਖਿਆ ਸੀਗਾ। ਇਹਦਾ ਹਵਾਲਾ ਸਾਨੂੰ
ਬਾਣੀ ਵਿੱਚੋਂ ਵੀ ਦਸਮ ਗ੍ਰੰਥ ਵਿੱਚੋਂ ਮਿਲ ਜਾਂਦਾ ਸਗਲ ਦੁਆਰ ਕੋ ਛਾੜ ਕਾ ਗਹਿਓ ਤੁਹਾਰ ਦੁਆਰ ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਤਾਂ ਉਸ ਲਿਹਾਜ਼ ਨਾਲ ਮੈਂ ਪੜ੍ਹ ਕੇ ਸੁਣਾ ਦੇਣਾ, ਬੜੀ ਸੁੰਦਰ ਇਬਾਰਤ ਹੈ। ਗੁਰੂ ਤੇਗ ਬਹਾਦਰ ਜੀ ਬੇਟਾ ਗੁਰੂ ਹਰਗੋਬਿੰਦ ਜੀ ਮਹਿਲ ਛਟੇ ਕਾ ਪੋਤਾ ਗੁਰੂ ਅਰਜਨ ਜੀ ਕਾ ਸੋਢੀ ਖੱਤਰੀ ਕੇ ਗ੍ਰਹਿ ਮੈਂ ਮਾਤਾ ਗੁਜਰੀ ਜੀ ਕੇ ਉਧਰ ਥੀ ਨਗਰ ਪਟਨਾ ਮੈਂ ਸੰਬਤ 1718 ਪੋਖ ਮਾਸੇ ਸੁਦੀ ਸਪਤਮੇ ਬੁੱਧਵਾਰ ਪਹਿਰ ਰਾਤ ਰਹੀ ਏਕ ਚਮਤਕਾਰੀ ਬਾਲ ਪੈਦਾ ਹੁਆ ਜਿਸਕਾ ਨਾਮ ਸ੍ਰੀ ਗੋਬਿੰਦ ਦਾਸ ਰਾਖਾ ਕੁਲ ਪ੍ਰੋਹਿਤ ਮਲਕ ਕੋ ਜਾਨਾ ਗੁਰੂ ਕੀ ਕੜਾਹੀ ਕੀ। ਸਪਸ਼ਟ ਹਵਾਲਾ ਵੀ ਗੋਬਿੰਦ ਦਾਸ ਰੱਖਿਆ। ਹਾਂ, ਜਿਹੜੀ ਮੈਂ ਪਹਿਲਾਂ ਗੱਲ ਦੱਸੀ ਹੈ ਵੀ ਸੰਮਤ 1718 ਇੱਥੇ ਦੱਸਿਆ ਜਾ ਰਿਹਾ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਜਿਹੜਾ ਈਅਰ ਹੈ ਉਹ ਅਸਲ 'ਚ 1723 ਹੈ। ਮੈਂ ਪਹਿਲਾਂ ਬੇਨਤੀ ਕਰਦਾ ਵੀ ਇਹ ਡੇਟਸ ਦੇ ਸਿਰਫ ਮੁੱਖ ਰੱਖ ਕੇ ਇਹਨਾਂ ਚੀਜ਼ਾਂ ਨੂੰ ਨਕਾਰਿਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੁਰਿਆਈ ਉਹਨਾਂ ਦੁਆਰਾ ਜਿਹੜਾ ਪੰਡਿਤ ਜਦੋਂ ਆਉਂਦੇ ਨੇ ਕਸ਼ਮੀਰੀ ਬ੍ਰਾਹਮਣ ਜਿਹੜੇ ਕਿਰਪਾ ਰਾਮ ਦੀ ਅਗਵਾਈ ਵਿੱਚ ਤਾਂ ਹੁਣੇ ਵੀਰ ਨੇ ਗੱਲ ਕੀਤੀ ਸੀ ਤਰਸੇਮ ਨੇ ਉਹ ਇੰਸੀਡੈਂਟ ਵੀ ਜਿਹੜਾ ਬਾਖੂਬੀ ਇਹਦੇ ਵਿੱਚ ਅੱਠਵੀਆਂ ਵਿੱਚ ਦੱਸਿਆ ਗਿਆ ਵੀ ਕਿਵੇਂ ਉਹ ਕਸ਼ਮੀਰੀ ਪੰਡਿਤ ਨੇ ਜਿਹੜੇ ਆਉਂਦੇ ਆ ਅਤੇ ਮਹਾਰਾਜ ਕਿਵੇਂ ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਥਾਪੜਾ ਦੇ ਕੇ ਅਤੇ ਗੁਰਿਆਈ ਦਿੰਦੇ ਆ ਬਾਲਕ ਗੋਬਿੰਦ ਦਾਸ ਨੂੰ ਅਤੇ ਅੱਗੇ ਰਵਾਨਾ ਹੁੰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਾਰੇ ਡਿਟੇਲਡ ਜਿਹੜੀ ਇਹਨਾਂ ਦੇ ਵਿੱਚ ਭਟਵੀਆਂ ਦੇ ਵਿੱਚ ਬਿਆਨ ਦਰਜ ਨੇ ਕਿਵੇਂ ਪਹਿਲੇ ਜਿਹੜੇ 3 ਸਿੱਖਾਂ ਨੂੰ ਹੈ ਉਹ ਸ਼ਹੀਦ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਦਾ ਧੜ ਲੈ ਕੇ ਆਉਣਾ ਅਤੇ ਉਹਨਾਂ ਦਾ ਸੀਸ ਲੈ ਕੇ ਆਉਣਾ, ਉਹ ਸਾਰੀ ਡਿਟੇਲ ਭਟਵੀਆਂ ਵਿੱਚ ਦਰਜ ਹੈ। ਜਿਹੜੀ ਗੱਲ ਇੰਪੋਰਟੈਂਟ ਇੱਥੇ ਇੱਕ ਹੋਰ ਕਰਨੀ ਚਾਹੁੰਦਾ ਮੈਂ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਅਖੰਡ ਪਾਠ ਸਾਹਿਬ ਜਿਹੜਾ ਰਖਾਇਆ ਜਾਂਦਾ ਇਹ ਮਤਲਬ ਇੱਕ ਨਵੀਂ ਗੱਲ ਜਿਹੜੀ ਹੈ ਉਹ ਵਹੀਆਂ ਦੱਸ ਰਹੀ ਹੈ ਕਿ 1732 ਨੂੰ ਸ਼ਨੀਵਾਰ ਦਾ ਦਿਨ ਸੀਗਾ ਚੱਕ ਨਾਨਕੀ ਅਨੰਦਪੁਰ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਉਪਰੰਤ ਉਹਨਾਂ ਨਿਮਿਤ ਰਾਖੇ ਜਿਹੜਾ ਪਾਠ ਦਾ ਭੋਗ ਪਾਇਆ ਗਿਆ। ਸੋ ਇਸੇ ਤਰ੍ਹਾਂ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਜ਼ੂਰ ਦਾ ਦੁਆਰਾ ਸ੍ਰੀ ਪਾਉਂਟਾ ਸਾਹਿਬ ਵਿਖੇ ਟਿਕਾਣਾ ਕਰਨਾ, ਉਹਨਾਂ ਦੁਆਰਾ ਜੰਗਾਂ ਲੜਨੀਆਂ, ਬੇਸ਼ੱਕ 14 ਜੰਗਾਂ ਮਹਾਰਾਜ ਨੇ ਲੜੀਆਂ ਪਰੰਤੂ ਇੱਥੇ 14 ਦਾ 14 ਨਹੀਂ ਕੁਛ ਜੰਗਾਂ ਦਾ ਵਰਣਨ ਹੈ ਜਿਹੜਾ ਉਹ ਜ਼ਰੂਰ ਮਿਲਦਾ। ਇਸੇ ਤਰ੍ਹਾਂ ਮਸੰਦਾਂ ਦੀ ਜਿਹੜੀ ਕਾਰਵਾਈ ਸੀਗੀ, ਮਸੰਦਾਂ ਨੂੰ ਗੁਰੂ ਸਾਹਿਬ ਨੇ ਕਿਵੇਂ ਪਰੇ ਕੀਤਾ ਉਸ ਬਾਰੇ ਡਿਟੇਲਡ ਗੱਲਾਂ ਜਿਹੜੀਆਂ ਉਹ ਇਹਦੇ ਵਿੱਚ ਆਉਂਦੀਆਂ। ਖਾਲਸਾ ਸਿਰਜਣਾ ਬਾਰੇ ਬੜੀ ਸੁੰਦਰ ਗੱਲ ਹੈ ਪਰ ਉਹ ਵੀ ਜਿਹੜਾ ਡੇਟ ਦਾ ਜਿਹੜਾ ਕੰਸਰਨ ਆ ਉਹ ਹੈਗਾ 1699 ਦੀ ਬਜਾਏ ਜਿਹੜਾ ਸੰਮਤ ਆ ਉਹ ਦੂਜਾ ਦਿੱਤਾ ਗਿਆ। ਇਸੇ ਤਰ੍ਹਾਂ ਖਾਲਸਾ ਸਿਰਜਣਾ ਤੋਂ ਬਾਅਦ ਜਿਹੜੀ ਅਨੰਦਪੁਰ ਸਾਹਿਬ ਦੀਆਂ ਜੰਗਾਂ ਹੁੰਦੀਆਂ ਉਹ ਵੀ ਇਹਦੇ ਬਾਰੇ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਪਰਿਵਾਰ ਵਿਛੋੜੇ ਦੀ ਜਿਹੜੀ ਗੱਲ ਹੈ ਉਹ ਬਾਖੂਬੀ ਭਟਵਈਆਂ ਦੇ ਵਿੱਚ ਦਿੱਤੀ ਗਈ ਹੈ। ਉਸ ਤੋਂ ਬਾਅਦ ਜਿਹੜਾ ਸਾਰਾ ਕੁਝ ਸਕਿੱਪ ਕਰਦੇ ਹੋਏ ਮਾਧੋ ਦਾਸ ਨਾਲ ਮੇਲ ਹੈ, ਬਾਬਾ ਬੰਦਾ ਸਿੰਘ ਬਹਾਦਰ ਨਾਲ ਮੇਲ ਹੈ, ਉਹ ਭਟਵਈਆਂ ਬਾਖੂਬੀ ਉਹ ਚਿੱਤਰਨ ਪੇਸ਼ ਕਰਦੀਆਂ ਕਿਵੇਂ ਉਹਦੇ ਡੇਰੇ 'ਤੇ ਗੁਰੂ ਸਾਹਿਬ ਜਾਂਦੇ ਆ ਤਾਂ ਉਹ ਜਿਹੜੇ ਸਿੱਖ ਉੱਥੇ ਵੱਖਰੇ 'ਚ ਟਿਕਾਉਂਦੇ ਆ, ਮਾਧੋ ਦਾਸ ਆਉਂਦਾ ਉਹ ਮਹਾਰਾਜ ਦਾ ਜਿਹੜਾ ਪਲੰਘ ਹੈ ਉਹ ਉਲਟਾਉਣਾ ਚਾਹੁੰਦਾ, ਉਹ ਸਾਰੀ ਜਿਹੜੀ ਸਾਖੀ ਆਪਾਂ ਸੁਣਦੇ ਆਏ ਹਾਂ ਉਹ ਵੇਰਵੇ ਇਹਦੇ ਵਿੱਚ ਦਰਜ ਨੇ। ਇਸੇ ਤਰ੍ਹਾਂ ਲਾਸਟ ਦੇ ਵਿੱਚ ਜਿਹੜੀ ਗੱਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਜ਼ੂਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਬਖਸ਼ਿਸ਼ ਕਰਦੇ ਆ ਉਹ ਜਿਹੜਾ ਬੜਾ ਕੀਮਤੀ ਇੰਪੋਰਟੈਂਟ ਜਿਹੜਾ ਹਵਾਲਾ ਉਹ ਸਾਨੂੰ ਭਟਵਈਆਂ ਦੱਸਦੀਆਂ। ਇਸ ਪ੍ਰਕਾਰ ਮੈਂ ਪੇਪਰ ਰੀਡਿੰਗ ਵਿੱਚ ਨਹੀਂ ਗਿਆ, ਜਿਸ ਸੱਜਣ ਨੇ ਪੇਪਰ ਪੜ੍ਹਨਾ ਹੋਵੇ ਉਹ ਤੁਸੀਂ ਪੇਪਰ ਲੈ ਸਕਦੇ ਹੋ, ਡਿਪਾਰਟਮੈਂਟ ਕੋਲ ਮੇਲ ਆਈ ਹੋਈ ਆ ਸਾਡੇ ਕੋਲੋਂ ਤੁਸੀਂ ਪ੍ਰਾਪਤ ਕਰ ਸਕਦੇ ਹੋ। ਜਸਟ ਇੰਨੀ ਕੁ ਬੇਨਤੀ ਕਰਾਂਗਾ ਕਿ ਜਿਹੜੀਆਂ ਭਟਵਈਆਂ ਬਹੁਤ ਹੀ ਇੰਪੋਰਟੈਂਟ ਸੋਰਸ ਆ, ਸਾਨੂੰ ਇਹਨੂੰ ਨਿਗਲੈਕਟ ਨਹੀਂ ਕਰਨਾ ਚਾਹੀਦਾ ਬਲਕਿ ਇਹਦੀ ਸਿਸਟਮਾਈਜ਼ਡ ਸਟੱਡੀ ਹੋਣੀ ਚਾਹੀਦੀ ਆ। ਇੱਕ ਖੂਬਸੂਰਤੀ ਦੀ ਗੱਲ ਇਹ ਹੈ ਕਿ ਇਹਦੇ ਵਿੱਚ ਇਹਨਾਂ ਵਿੱਚ ਭਟਵਈਆਂ ਦੇ ਵਿੱਚ ਬੜੀਆਂ ਜਿਹੜੀਆਂ ਨਾਂ ਨੇ ਉਹ ਆਏ ਨੇ ਸਿੱਖਾਂ ਦੇ ਬੰਸਾਵਲੀਆਂ ਕਿਉਂਕਿ ਚੱਲਦੀਆਂ ਆ ਰਹੀਆਂ ਉਹ ਇੱਕ ਤੋਂ ਇੱਕ ਫੈਮਿਲੀ ਟ੍ਰੀ ਜਿਹਨੂੰ ਆਪਾਂ ਅੱਜ ਕੱਲ੍ਹ ਕਹਿੰਦੇ ਹਾਂ ਫੈਮਿਲੀ ਟ੍ਰੀ ਦੇ ਵਿੱਚ ਉਹ ਸਿੱਖਾਂ ਦੇ ਨਾਂ ਆਪਾਂ ਨੂੰ ਭਾਈ ਗੁਰਦਾਸ ਜੀ ਨੇ ਬੇਸ਼ੱਕ ਕੁਛ ਵਰਣਨ ਕੀਤੇ ਨੇ ਜਾਂ ਕਵੀ ਸੰਤੋਖ ਸਿੰਘ ਜੀ ਚੂੜਾਮਣੀ ਉਹਨਾਂ ਨੇ ਵਰਣਨ ਕੀਤੇ ਨੇ ਪਰੰਤੂ ਜਿੰਨੇ ਨਾਮ ਇੱਥੇ ਕੋਡ ਕੀਤੇ ਗਏ ਕਿਸੇ ਹੋਰ ਸੋਰਸ ਵਿੱਚ ਨਹੀਂ ਮਿਲਦੇ ਉਹ ਨਾਵਾਂ ਦਾ ਇੱਕ ਕੋਸ਼ ਬਕਾਇਦਾ ਕੋਸ਼ ਬਣ ਸਕਦਾ। ਸੋ ਇਹ ਕਿਸੇ ਕੋਈ ਬੱਚਾ
मतलब मैं एक सुजैसट कर रहा कि एम फिल का थीसिस भी इसे कर सकता। सो एट लास्ट मैं बहुत बहुत धन्यवाद करदा डॉक्टर गुरमीत सिंह जी सिद्धू होना का डिपार्टमेंट का जिन्होंने इतने आके आप साहब जी के दर्शन करने का मौका बख्शा। फतेह प्रवान करना जी, वाहिगुरू जी का खालसा वाहिगुरू जी की फतेह।